ਜਨਮ ਦਿਨ ਦਾ ਦਿਨ ਹਰ ਇਨਸਾਨ ਦੇ ਜੀਵਨ ਲਈ ਮਹੱਤਵਪੂਰਨ ਹੁੰਦਾ ਹੈ, ਪਰ ਜੇਕਰ ਇਹ ਦਿਨ ਖਾਸ ਬਣ ਜਾਵੇ ਤਾਂ ਇਨਸਾਨ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ। ਅੱਜ ਗੱਲ ਕਰਦੇ ਹਾਂ ਉਹਨਾਂ ਲੋਕਾਂ ਦੀ ਜਿਨ੍ਹਾਂ ਦਾ ਜਨਮ ਦਿਨ 29 ਫਰਵਰੀ ਨੂੰ ਆਉਂਦਾ ਹੈ। ਫਰਵਰੀ ਦਾ ਮਹੀਨਾ 28 ਦਿਨਾਂ ਦਾ ਹੁੰਦਾ ਹੈ, ਜਿਸ ਵਿੱਚ 4 ਸਾਲਾਂ ਬਾਅਦ ਇੱਕ ਦਿਨ ਸ਼ਾਮਿਲ ਹੁੰਦਾ ਹੈ। ਉਹ ਹੈ 29 ਫਰਵਰੀ ਦਾ ਦਿਨ। ਜੋ ਲੋਕ ਇਸ ਦਿਨ ਪੈਦਾ ਹੁੰਦੇ ਨੇ ਉਹਨਾਂ ਦਾ ਜਨਮ ਦਿਨ 4 ਸਾਲਾਂ ਬਾਅਦ ਆਉਂਦਾ ਹੈ। ਜਿਸ ਸਾਲ ਵਿੱਚ 29 ਦਿਨਾਂ ਦਾ ਫਰਵਰੀ ਦਾ ਮਹੀਨਾ ਹੁੰਦਾ ਹੈ ਉਸ ਸਾਲ ਨੂੰ ਲੀਪ ਦਾ ਸਾਲ ਕਿਹਾ ਜਾਂਦਾ ਹੈ। ਹੁਣ ਗੱਲ ਕਰਦੇ ਹਾਂ ਹੁਸ਼ਿਆਰਪੁਰ ਦੀ, ਜਿੱਥੇ ਕਿ 29 ਫਰਵਰੀ ਵਾਲੇ ਦਿਨ ਸਿਵਲ ਹਸਪਤਾਲ ਵਿੱਚ 4 ਅਤੇ ਪ੍ਰਾਈਵੇਟ ਹਸਪਤਾਲ ਵਿੱਚ 5 ਬੱਚਿਆਂ ਨੇ ਜਨਮ ਲਿਆ। ਇਹਨਾਂ ਬੱਚਿਆਂ ਦੀ ਜ਼ਿੰਦਗੀ ਦਾ ਇਹ ਖਾਸ ਦਿਨ ਬਣ ਗਿਆ, ਕਿਉਂਕਿ 29 ਫਰਵਰੀ ਨੂੰ ਪੈਦਾ ਹੋਣ ਵਾਲੇ ਬੱਚੇ ਆਪਣਾ ਜਨਮ ਦਿਨ 4 ਸਾਲਾਂ ਬਾਅਦ ਮਨਾਉਣਗੇ। ਬੱਚਿਆਂ ਦੇ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਉਹ ਬਹੁਤ ਖੁਸ਼ ਹਨ ਅਤੇ ਉਹ ਇਸ ਦਿਨ ਨੂੰ ਹਮੇਸ਼ਾ ਯਾਦ ਰੱਖਣਗੇ, ਕਿਉਂਕਿ ਇਹ 29 ਫਰਵਰੀ ਲੀਪ ਦੇ ਸਾਲ ਵਿੱਚ 4 ਸਾਲਾਂ ਬਾਅਦ ਆਉਂਦਾ ਹੈ। ਸਾਡੇ ਬੱਚੇ ਆਪਣਾ ਜਨਮ ਦਿਨ 4 ਸਾਲ ਬਾਅਦ ਮਨਾਉਣਗੇ ਅਤੇ ਇਸ ਨੂੰ ਲੈ ਕੇ ਉਹਨਾਂ ਵਿੱਚ ਖੁਸ਼ੀ ਦੀ ਲਹਿਰ ਹੋਵੇਗੀ। ਉਹ ਖੁਸ਼ ਆ ਕਿ ਅੱਜ ਦੀ ਤਰੀਕ ਨੂੰ ਮੇਰੇ ਘਰ ਬੇਬੀ ਹੋਇਆ, 29 ਤਰੀਕ 4 ਸਾਲ ਬਾਅਦ ਆਉਂਦੀ ਆ। ਇੱਕਦਮ ਮੈਂਬਰੀ ਯਾਦ ਰਹਿਣੀ ਆ, 4 ਸਾਲ ਬਾਅਦ ਬਰਥਡੇ ਮਨਾ ਕਰਨਾ। ਮੇਰਾ ਪਰਿਵਾਰ ਬਹੁਤ ਖੁਸ਼ ਆ ਸਰ, ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ। ਜਿੱਦਾਂ 29 ਫਰਵਰੀ 4 ਸਾਲ ਬਾਅਦ ਆਉਂਦੀ ਆ, ਅਤੇ ਇਹ ਦਿਨ ਸਪੈਸ਼ਲ ਹੀ ਹੁੰਦਾ ਇੱਕ ਤਰ੍ਹਾਂ ਦਾ, ਕਿ 4 ਸਾਲ ਬਾਅਦ ਮੈਂਬਰੀ ਯਾਦ ਰਹਿਣੀ ਆ ਕਿ 4 ਸਾਲ ਬਾਅਦ ਬਰਥਡੇ ਮਨਾਉਣਾ, ਅਤੇ ਉਹ ਵੀ ਸਾਨੂੰ ਆ ਕੇ ਪੁੱਛੂਗਾ ਮੇਰਾ ਬਰਥਡੇ ਕਦੋਂ ਨੂੰ ਆ, ਅਤੇ ਅਸੀਂ ਕਹਾਂਗੇ 4 ਸਾਲ ਬਾਅਦ ਮਨਾਵਾਂਗੇ। ਹਾਂਜੀ, ਸਾਰੇ ਪਰਿਵਾਰ ਨੂੰ, ਹਾਂਜੀ ਸਾਰੇ ਪਰਿਵਾਰ ਨੂੰ ਬਹੁਤ ਜ਼ਿਆਦਾ ਖੁਸ਼ੀ ਆ, ਸਾਰੀ ਫੈਮਿਲੀ ਬਹੁਤ ਜ਼ਿਆਦਾ ਖੁਸ਼ ਆ, ਨਾਨੇ ਦਾਦੇ ਸਾਰੇ। ਮੇਰਾ ਡਾਕਟਰ ਅਮਿਤਾ। ਡਾਕਟਰ ਸਾਹਿਬ, ਅੱਜ ਸਿਵਲ ਹਸਪੀਟਲ ਦੇ ਵਿੱਚ ਜਿਹੜਾ 4 ਬੱਚਿਆਂ ਨੇ ਜਨਮ ਲਿਆ, ਔਰ ਖਾਸ ਦਿਨ ਹੈਗਾ, ਕੀ ਕਹੋਗੇ ਅੱਜ ਦੇ ਦਿਨ? ਹਾਂਜੀ, 29th ਫੈਬਰੀ, ਜਿਵੇਂ ਕਿ ਸਾਨੂੰ ਪਤਾ ਹੈ ਕਿ 4 ਸਾਲ ਬਾਅਦ ਹੀ ਦਿਨ ਆਉਂਦਾ ਹੈਗਾ, ਸੋ ਅੱਜ ਦੇ ਦਿਨ ਸਾਡੇ ਹਸਪਤਾਲ 'ਚ 4 ਬੱਚਿਆਂ ਨੇ ਜਨਮ ਲਿਆ ਹੈਗਾ, 2 ਮੇਲ ਹੈ ਅਤੇ 2 ਫੀਮੇਲ, ਅਤੇ ਇਹਨਾਂ ਸਾਰਿਆਂ ਨੂੰ ਮੈਂ ਕੰਗਰੈਚੁਲੇਟ ਕਰਦੀ ਹੈਗੀ ਹਾਂ। ਬਹੁਤ ਵਧੀਆ ਦਿਨ ਹੈਗਾ ਅੱਜ ਦਾ। ਇਸੇ ਤਰ੍ਹਾਂ ਪਠਾਨਕੋਟ ਵਿੱਚ ਵੀ ਫਰਵਰੀ ਮਹੀਨੇ ਦੇ ਆਖਰੀ ਦਿਨ ਸਿਵਲ ਹਸਪਤਾਲ ਵਿੱਚ 9 ਬੱਚਿਆਂ ਨੇ ਜਨਮ ਲਿਆ, ਜਿਨ੍ਹਾਂ ਵਿੱਚ 6 ਕੁੜੀਆਂ ਤੇ 3 ਮੁੰਡੇ ਹਨ। ਇਹ ਉਹ ਕਿਸਮਤ ਵਾਲੇ ਬੱਚੇ ਹਨ ਜੋ ਕਿ ਆਪਣਾ ਜਨਮ ਦਿਨ 4 ਸਾਲਾਂ ਬਾਅਦ ਮਨਾਉਣਗੇ। ਸਿਵਲ ਹਸਪਤਾਲ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਸਿਵਲ ਹਸਪਤਾਲ ਪਠਾਨਕੋਟ ਵਿੱਚ ਅੱਜ ਟੋਟਲ 9 ਡਿਲੀਵਰੀਜ਼ ਹੋਈਆਂ, ਜਿਹਦੇ ਵਿੱਚੋਂ 6 ਫੀਮੇਲਸ ਤੇ 3 ਜਿਹੜੇ ਹੈਗੇ ਆ ਮੇਲਸ ਹੋਏ ਹੈਗੇ ਆ। ਹੁਣ ਤੱਕ ਯਾਨੀ ਕਿ ਦੁਪਹਿਰ ਦੇ ਕਰੀਬ ਕੋਈ 3 ਵਜੇ ਤੱਕ ਟੋਟਲ ਡਿਲੀਵਰੀਜ਼ ਜਿਹੜੀਆਂ ਹੈਗੀਆਂ 9 ਹੈਗੀਆਂ, ਜਦੋਂ 4 ਸਜੇਰੀਆਂ ਅਤੇ 5 ਨੋਰਮਲ ਡਿਲੀਵਰੀਆਂ, ਅਤੇ ਟੋਟਲ 6 ਕੁੜੀਆਂ ਹੈਗੀਆਂ ਅਤੇ 3 ਮੁੰਡੇ ਹੋਏ। ਉੱਧਰ ਕੱਲ੍ਹ ਜਨਮ ਲੈਣ ਵਾਲੇ ਬੱਚਿਆਂ ਦੇ ਬਾਰੇ ਜਦੋਂ ਪੰਡਿਤ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਸ ਦਿਨ ਜਨਮ ਲੈਣ ਵਾਲੇ ਬੱਚੇ ਜੇਕਰ ਲਿਖਣਾ ਤੇ ਖਾਣ ਪੀਣ ਦੇ ਖੇਤਰ ਵਿੱਚ ਜਾਂਦੇ ਹਨ ਤਾਂ ਉਹ ਸਫਲਤਾ ਹਾਸਿਲ ਕਰਦੇ ਨੇ। ਜਿਨਕਾ ਜਨਮ 29 ਫਰਵਰੀ ਕੋ ਹੋਤਾ ਹੈ ਵੋ ਆਪਣਾ 4 ਸਾਲ ਕੇ ਬਾਅਦ ਆਪਣਾ ਜਨਮ ਦਿਵਸ ਮਨਾਏ, ਜਬਕਿ ਜੇ 29 ਫਰਵਰੀ 4 ਸਾਲ ਕੇ ਬਾਅਦ ਆਤਾ ਹੈ, ਸਾਲ ਮੈਂ ਇੱਕ ਦਿਨ ਕੀ ਬੜੋਤਰੀ ਹੋਤੀ ਹੈ, ਇੱਕ ਦਿਨ ਬੜ ਜਾਤਾ ਹੈ ਇਸਮੇ। 29 ਫਰਵਰੀ ਕੋ ਅੱਜ ਫਾਲਗੁਨ ਮਾਸ ਹੈ, ਸ਼ੁਕਲ ਪਕਸ਼ ਹੈ, ਤੋ ਉਨਕੀ ਪੰਚਮੀ ਤਿਥੀ ਸ਼ਨੀਵਾਰ, ਵਰਣੀ ਨਕਸ਼ਤਰ ਬ੍ਰਹਮ ਯੋਗ ਔਰ ਵਾਲਵ ਕਰਨਾ ਹੈ, ਤੋ ਇਸੀ ਕੇ ਅਨੁਸਾਰ ਹੀ ਵੋ ਹਰ ਸਾਲ ਜੋ ਹੈ ਆਪਣਾ ਜਨਮ ਦਿਵਸ ਮਨਾ ਸਕਤੇ ਹੈ, ਜੈਸੇ ਕਿ ਫਾਲਗੁਨ ਸ਼ੁਕਲ ਪਕਸ਼ ਪੰਚਮੀ ਤਿਥੀ ਕੋ ਆਪਣਾ ਜਨਮ ਦਿਨ ਮਨਾ ਸਕਤੇ ਹੈ, ਵੋ ਜਨਮ ਹੁਆ ਉਨਕੀ ਵਿਰਖ ਰਾਸ਼ੀ ਹੋ ਗਈ, ਵਰਣੀ ਨਕਸ਼ਤਰ ਹੈ
और इस राशि का स्वामी जो है वो शुक्र है। शुक्र की राशि में उत्पन्न हुए बच्चे सुंदर, सुशील और बोलने में चतुर होते हैं। जिस भी क्षेत्र में लिखन और लेखन के, खाने पीने के क्षेत्र में वो जाते हैं। बदलाव की जरूरत नहीं, क्योंकि हुण गोड़ियां दे इलाज दा सफल आयुर्वेदिक इलाज आ गया है, फी रिलीफ ऑयल। इस तो इलावा 125 बीमारियां दा सफल इलाज। हुण 2 लाख रुपए वाला इलाज सिर्फ 1300 रुपए विच।